आपां नूं सब नूं इह गल भली भांत पता है कि RSS भारतीय जनता पार्टी दी मोदी सरकार कारपोरेटां दे इशारे ते किसानां नूं तबाह करन ते तुली हुई है ते पंजाब दी जिहड़ी आर्थिकता है वह बुनियादी तौर ते किसानां दे उपर खड़ी आ, खेती दे उत्ते खड़ी आ, पर इस समय किसान एक बड़े संकट दे विच आ। किसान वीर एक पासे दिल्ली दियां ब्रूहां ते बैठे आ, दूसरे पासे पंजाब दियां विधानसभा दियां आउण वाले समय दे विच चोणां सिर ते आ। इन्हां चोणां दे समय की पैंतड़ा लिया जावे, यह बहुत विचारण वाला गंभीर मुद्दा है। जिथों तक गल हैगी आ कि संयुक्त किसान मोर्चे ने तो यह गल स्पष्ट करती आ कि असी भारतीय जनता पार्टी का विरोध करांगे, ते यह विरोध करदिआं उन्होंने पछमी बंगाल च पिछले समय दे विच होईआं चोणां च इस विरोध ने रंग भी दिखाया। तो यह विरोध करना चाहिए कि वो पार्टी कि जिहड़ी पार्टी किसानां दे विरुद्ध बिल लेके आवे उहदा विरोध करना बनता है। पर हुण जिहड़ा मसला हैगा कि पंजाब दे विच की जिहड़ा सियासी सरगर्मियां है, चाहे वह कांग्रेस पार्टी होवे, चाहे वह अकाली दल होवे, चाहे वह बसपा होवे, चाहे वह आप होवे, वह कर सकणगियां कि नहीं। ये किसानां दा फैसला है कि हर पार्टी दा ही विरोध किया जावे जां ये कुछ पिंड पद्धर ते कुछ लोकां दा अपने तौर ते किया फैसला है। इस समय बहुत सारियां इहो जिहियां खबरां लग रही हैं कि बड़े पिंडां दे विच इस किस्म दे पोस्टर बैनर लग रहे आ कि कोई भी सियासी पार्टी पिंड च ना वड़े। ते जदों ओ पिंड दे विच कोई सियासी पार्टी दा नेता, चाहे सुखबीर बादल, चाहे भगवंत मान, चाहे हरसिमरत, जदों वड़न दी कोशिश करदे आ तां उहनां दा विरोध हुंदा है। तां इह इत्थों कई बंदियां नूं बड़ी खुशी मिलदी आ, बड़ा चंगा लगदा है कि देखो फिर जे किसानां नाल नहीं खड़े जां इह सियासी पार्टियां ने बड़े तंग कीते सी ते हुण ऊठ पहाड़ के नीचे आया। देखो ये वीरो बहुत ही मामला सेंसटिव आ, बड़े ध्यान नाल विचारन दी लोड़ आ कि यह राह फिर ठीक साबित होवेगा। तीन राह ने साडे कोल। पहला राह है कि भारतीय जनता पार्टी ते उहदियां उह सहयोगी पार्टियां कि जिहड़ियां ने इन्हां बिल्लां दा समर्थन करदियां उन्हां दा विरोध किया जावे, जिस तरह पिछले समय दे विच पिछलियां पंज विधानसभा चोणां दे विच खास करके पछमी बंगाल दे विच कीता है। एक तां इह राह इहदे विच किसी नूं कोई इतराज नहीं हो सकदा। दूजा इह राह हो सकदा है कि किसान आपदी पार्टी बनाउण, अपने वल्लों अपने उम्मीदवार खड़े करन, इह दूजा राह हो सकदा है। तीजा जिहड़ा राह है कि असीं किसी भी पार्टी नूं पंजाब दे पिंडां दे विच वड़न नहीं देणा। ये गल बड़ी चंगी लगती है पर यह गल बहुत माड़ी है। सब तो पहली गल तो निश्चित समय के उत्ते भारत सरकार चोणां करवाऊगी तो किते ओ ना हो जाए कि जिहड़ा 91-92 दे विच होया सी कि बाईकाट हुंदा रहे पर बहुत थोड़ियां वोटां लेके भारतीय जनता पार्टी जां कांग्रेस पार्टी जां अकाली दल मुड़ सत्ता ते अपने ढंग नाल काबज हो जाण ते बाद दे विच किसानां नूं कहण कि तुसीं कहड़ा सानूं वोटां पाईआं सी। सब तो वड्डी गल इह उह गलती ना होवे कि जिहड़ी गलती उस समें कीती सी। दूजी गल कि इह जमहूरी अमल नूं रोकण वाला एक मुद्दा बन रहा हैगा कि तुसीं किसी भी पार्टी नूं चोण प्रचार नहीं करन दे रहे, आप तुसी नहीं खड़े हो रहे, चोण प्रचार किसी नूं करन नहीं दे रहे। तो अगली जिहड़ा इहदा हल बनता है कि की तुहाडे च इन्नी ताकत है कि तुसी इस तरह इन्हां सियासी लीडरां दा विरोध करके अज तुहाडी इन्नी समर्था है कि तुहाडे नाल मजदूर भी लग जाण, तुहाडे नाल मुलाजम भी लग जाण, तुहाडे नाल छोटे दुकानदार भी लग जाण कि तुसी अपना राज कायम कर लो बगैर जमहूरी अमल दे विच पिआ। जे अजिहा संभव नहीं तो फिर ये एक वादू की मारकेबाजी वाली एक किरिया हैगी है।
ਅਤੇ ਇਸ ਕਿਰਿਆ ਤੋਂ ਕਿਸਾਨਾਂ ਨੂੰ ਬਚਣ ਦੀ ਲੋੜ ਆ ਜਾਂ ਕਿਸਾਨਾਂ ਦੇ ਨਾਂ ਹੇਠ ਜਿਹੜੇ ਕੁਝ ਲੋਕ ਹੁੱਲੜਬਾਜ਼ੀ ਕਰਦੇ ਆ ਉਹਨੂੰ ਨੱਥ ਪਾਉਣ ਦੀ ਲੋੜ ਜੋ ਕੀਤਾ ਜਾ ਸਕਦਾ। ਸਭ ਤੋਂ ਤਾਂ ਇਹੀ ਗੱਲ ਵਧੀਆ ਹੈ ਕਿ ਭਾਰਤੀ ਜਨਤਾ ਪਾਰਟੀ ਅਤੇ ਉਹਦੀਆਂ ਉਹ ਸਮਰਥਕ ਪਾਰਟੀਆਂ ਜਿਹੜੀਆਂ ਅੱਜ ਬਿੱਲਾਂ ਦੇ ਪੱਖ ਵਿੱਚ ਖੜੀਆਂ ਉਹਨਾਂ ਨੂੰ ਪਿੰਡਾਂ ਵਿੱਚ ਨਾ ਵੜਨ ਦਿੱਤਾ ਜਾਵੇ। ਦੂਜਾ ਜਿਹੜਾ ਤਰੀਕਾ ਹੈ ਕਿ ਬਾਕੀ ਸਿਆਸੀ ਪਾਰਟੀਆਂ ਤੋਂ ਵੀ ਪਿੰਡਾਂ ਦੇ ਵਿੱਚ ਪ੍ਰਸ਼ਨ ਪੁੱਛੇ ਜਾਣ, ਪਿੰਡ ਦੇ ਵਿੱਚ ਆਉਣ ਨਾ ਦੇਣਾ ਅਤੇ ਉਹਨਾਂ ਤੋਂ ਪ੍ਰਸ਼ਨ ਪੁੱਛਣੇ, ਇਹ ਬਿਲਕੁਲ ਵੱਖਰੋ ਵੱਖਰੀ ਗੱਲਾਂ। ਇਹਨਾਂ ਦੋਹਾਂ ਦੇ ਵਿੱਚ ਫਰਕ ਕਰਨ ਦੀ ਲੋੜ ਆ। ਉਹਨਾਂ ਤੋਂ ਸਵਾਲ ਪੁੱਛੇ ਜਾਣ, ਪਾਰਟੀ ਪ੍ਰਧਾਨ ਤੋਂ ਇਹ ਸਟੈਂਪ ਪੇਪਰ 'ਤੇ ਲਿਖ ਕੇ ਲਿਆ ਜਾਵੇ ਕਿ ਮੈਨੀਫੈਸਟੋ ਵਿੱਚ ਸ਼ਾਮਿਲ ਕਰਵਾਇਆ ਜਾਵੇ ਕਿ ਅਸੀਂ ਇਹਨਾਂ ਬਿੱਲਾਂ ਨੂੰ ਵਿਧਾਨ ਸਭਾ ਦੇ ਵਿੱਚ ਵੀ ਰੱਦ ਕਰਾਂਗੇ ਅਤੇ ਇਹਨਾਂ ਬਿੱਲਾਂ ਨੂੰ ਅਸੀਂ ਜਦੋਂ ਵੀ ਜਿੰਨੇ ਸਾਡੇ ਐਮ ਪੀ ਹੋਣਗੇ ਉਹ ਲੋਕ ਸਭਾ ਰਾਜ ਸਭਾ ਦੇ ਵਿੱਚ ਵੀ ਵਿਰੋਧ ਕਰਨਗੇ। ਇਹਨਾਂ ਬਿੱਲਾਂ ਦਾ ਕਿਸੇ ਬਦਲਵੇਂ ਰੂਪ ਦਾ ਵੀ ਕਦੇ ਵੀ ਸਮਰਥਨ ਨਹੀਂ ਕਰਨਗੇ। ਔਰ ਇਸ ਤੋਂ ਇਲਾਵਾ ਐਮ ਐਸ ਪੀ ਦੀ ਗਰੰਟੀ ਵਾਲਾ ਬਿੱਲ ਅਸੀਂ ਲੈ ਕੇ ਆਵਾਂਗੇ, ਬਿਜਲੀ ਬਿੱਲ ਆ ਜਿਹੜਾ ਉਹਦਾ ਰੱਦ ਕਰਾਂਗੇ, ਪਰਾਲੀ ਵਾਲਾ ਬਿੱਲ ਜਿਹੜਾ ਰੱਦ ਕਰਾਂਗੇ ਅਤੇ ਹੋਰ ਵਰਗਾਂ ਦੀਆਂ ਸਮੱਸਿਆਵਾਂ ਨੂੰ ਉਹ ਲਿਖਤੀ ਲਿਆ ਜਾਵੇ ਕਿ ਲਿਖਤੀ ਲੈ ਲਿਆ ਜਾਵੇ, ਕੇਵਲ ਪ੍ਰਧਾਨ ਤੋਂ ਹੀ ਨਾ ਲੈ ਲਿਆ ਜਾਵੇ। ਜਿਹੜਾ ਵੀ ਉਸ ਹਲਕਾ ਦਾ ਇੰਚਾਰਜ ਬਣਦਾ, ਜਿਹੜਾ ਵੀ ਬੰਦਾ ਉਸ ਹਲਕੇ ਦੇ ਵਿੱਚ ਐੱਮ ਐੱਲ ਏ ਖੜ੍ਹਨਾ ਚਾਹੁੰਦਾ ਉਹਦੇ ਤੋਂ ਨਿੱਜੀ ਤੌਰ 'ਤੇ ਵੀ ਐਫੀਡੈਵਿਟ ਲਿਆ ਜਾਵੇ। ਇਹ ਵੀ ਕੀਤਾ ਜਾ ਸਕਦਾ ਹੈ ਕਿ ਤੁਸੀਂ ਜਮਾਨਤੀ ਬੰਦੇ ਲੈ ਜਾਣ ਕੇ ਉਹਦੇ ਨਾਲ ਘੱਟੋ ਘੱਟ ਪੰਜ ਬੰਦੇ ਮੋਹਤਬਾਰ ਹੋਰ ਸਮਰਥਨ ਕਰਦੇ ਹੋਣ ਕਿ ਜੇ ਇਹ ਨਾ ਵਾਅਦਾ ਪੂਰਾ ਕਰੂਗਾ ਅਸੀਂ ਇਹਦਾ ਸਾਥ ਛੱਡਾਂਗੇ, ਅਸੀਂ ਇਹ ਵਾਅਦਾ ਪੂਰਾ ਕਰਾਵਾਂਗੇ। ਦੇਖੋ ਸਿਆਸਤ ਦੇ ਵਿੱਚ ਜੇ ਤੁਸੀਂ ਦੂਸਰੇ ਬੰਦੇ ਦੀ ਗੱਲ ਹੀ ਨਹੀਂ ਸੁਣਨੀ ਤਾਂ ਉਹ ਫਿਰ ਠੀਕ ਰਾਹ ਨਹੀਂ ਹੋਊਗਾ। ਇਹ ਅਸਲ ਦੇ ਵਿੱਚ ਸਭ ਤੋਂ ਵੱਧ ਇਹ ਤਰੀਕਾ ਕਿਹਨੂੰ ਸੂਟ ਕਰਨ ਵਾਲਾ ਹੈ, ਇਹ ਸੂਚ ਸਭ ਤੋਂ ਆਉਣ ਵਾਲਾ ਭਾਰਤੀ ਜਨਤਾ ਪਾਰਟੀ ਨੂੰ ਕਿ ਪਿੰਡਾਂ ਦੇ ਵਿੱਚ ਸਿਆਸੀ ਬੰਦਿਆਂ ਨੂੰ ਵੜਨ ਨਾ ਦਿਓ, ਪਿੰਡਾਂ ਦੇ ਵਿੱਚ ਚੋਣਾਂ ਦਾ ਮਾਹੌਲ ਹੀ ਨਾ ਬਣਨ ਦਿਓ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਵੋਟਾਂ ਪੈ ਜਾਣ ਅਤੇ ਜਿਵੇਂ ਜੰਮੂ ਕਸ਼ਮੀਰ 'ਚ ਵੋਟਾਂ ਪਵਾਈਆਂ ਜਾਂਦੀਆਂ, ਜਿਵੇਂ ਹੋਰ ਕਈ ਭਾਰਤ ਦੇ ਸੂਬਿਆਂ 'ਚ ਕੇਂਦਰੀ ਬਲ ਲਾ ਕੇ ਵੋਟਾਂ ਪਵਾਈਆਂ ਜਾਂਦੀਆਂ, ਵੋਟਾਂ ਪਾਉਣ ਭਾਵਾਂ 5% ਆਉਣ, 5% 'ਚੋਂ ਜਿਹੜਾ 3% ਲੈ ਗਿਆ ਉਹ ਜਿੱਤ ਗਿਆ ਅਤੇ ਉਹ ਰਾਜ ਤਾਂ ਫਿਰ ਉਹਨਾਂ ਦਾ ਬਣ ਗਿਆ। ਦੂਜੀ ਜਿਹੜੀ ਗੱਲ ਹੈਗੀ ਆ ਕਿ ਇਹਦੇ ਨਾਲ ਉਹ ਰਾਸ਼ਟਰੀ ਪੱਧਰ 'ਤੇ ਅਤੇ ਅੰਤਰਰਾਸ਼ਟਰੀ ਪੱਧਰ 'ਤੇ ਬਦਨਾਮ ਕਰਨਗੇ ਕਿ ਇਹਨਾਂ ਕਿਸਾਨਾਂ ਨੂੰ ਤਾਂ ਜਮਹੂਰੀਅਤ ਦੇ ਵਿੱਚ ਜਾਂ ਜਮਹੂਰੀ ਜ਼ਿੰਦਗੀ ਦੇ ਵਿੱਚ ਵਿਸ਼ਵਾਸ ਹੀ ਨਹੀਂ ਗਾ। ਇਸ ਸਥਿਤੀ ਦੇ ਵਿੱਚ ਕਿਸਾਨਾਂ ਨੂੰ ਬਹੁਤ ਚੇਤਨ ਹੋ ਕੇ, ਬੜਾ ਸੁਚੇਤ ਹੋ ਕੇ ਫੈਸਲੇ ਲੈਣ ਦੀ ਲੋੜ ਆ ਅਤੇ ਕਿਸਾਨ ਮੋਰਚੇ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਬਾਕੀ ਸਿਆਸੀ ਪਾਰਟੀਆਂ ਦੇ ਪ੍ਰਤੀ ਉਹਨਾਂ ਦਾ ਦ੍ਰਿਸ਼ਟੀਕੋਣ ਕੀ ਹੋਊਗਾ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ ਜਿਉਂ ਚੋਣ ਬੁਖਾਰ ਚੜ੍ਹਨਾ, ਲੀਡਰਾਂ ਨੇ ਪਿੰਡਾਂ ਦੇ ਵਿੱਚ ਜਾਣਾ ਅਤੇ ਕਿਤੇ ਇਹ ਨਾ ਹੋਵੇ ਕਿ ਪਿੰਡਾਂ ਦੇ ਵਿੱਚ ਇੱਕ ਖਾਨਾ ਜੰਗੀ ਛਿੜ ਜੇ, ਪਿੰਡਾਂ ਦੇ ਵਿੱਚ ਇੱਕ ਵੱਖ ਵੱਖ ਧੜਿਆਂ ਦੇ ਵਿੱਚ ਆਪਸੀ ਲੜਾਈ ਹੋ ਜੇ, ਕਿਸਾਨਾਂ ਦਾ ਜਿਹੜਾ ਮੁੱਖ ਮੁੱਦਾ ਉਹ ਪਿੱਛੇ ਹਟ ਜੇ। ਕਿਸਾਨ ਵੀਰ ਆਪ ਚੋਣ ਲੜਨ ਜੀ ਆਇਆਂ ਨੂੰ ਆਪਣੀ ਪਾਰਟੀ ਬਣਾਉਣ ਵਧੀਆ ਗੱਲ ਆ, ਨਹੀਂ ਆਪਣੀ ਪਾਰਟੀ ਬਣਾਉਣੀ ਤਾਂ ਕਿਸੇ ਇੱਕ ਜਿਹੜੀ ਪਾਰਟੀ ਇਹਦੇ ਲਈ ਜ਼ਿੰਮੇਵਾਰ ਆ ਉਹਦਾ ਵਿਰੋਧ ਕਰਨਾ ਉਹਨਾਂ ਦਾ ਕੰਮ ਆ, ਉਹਨਾਂ ਲਈ ਯੋਗ ਆ ਉਹ ਵਿਰੋਧ ਕਰਨ। ਪਰ ਹਰ ਇੱਕ ਜੇ ਸਿਆਸੀ ਪਾਰਟੀ ਦਾ ਵਿਰੋਧ ਕੀਤਾ ਜਾਊਗਾ ਤਾਂ ਨਿਸ਼ਚੇ ਹੀ ਇੱਕ ਆਤਮਘਾਤੀ ਫੈਸਲਾ ਹੋਊਗਾ। ਕਈ ਵਾਰ ਸਾਨੂੰ ਕੁਝ ਮਾਰਕੇਬਾਜ਼ੀ ਵਾਲੀਆਂ ਘਟਨਾਵਾਂ ਚੰਗੀਆਂ ਲੱਗਦੀਆਂ ਕਿ ਬੋਰਡ ਲਾਤਾ, ਭਜਾਤੀ, ਉੱਥੇ ਵੜਨ ਨਹੀਂ ਦਿੱਤਾ, ਵੜਨ ਨਹੀਂ ਦੇਣੇ, ਐਂ ਕਰ ਦਾਂਗੇ, ਇਹਨਾਂ ਗੱਲਾਂ ਦਾ ਕੋਈ ਅਰਥ ਨਹੀਂ ਆ। ਕਿਸਾਨ ਮੋਰਚੇ ਦੇ ਵਿੱਚ ਸ਼ਾਮਿਲ ਬਹੁਤ ਸਾਰੀਆਂ ਕਿਸਾਨ ਧਿਰਾਂ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਮਾਂ ਪਾਰਟੀ ਆ ਉਹ ਚੋਣਾਂ ਲੜਦੀਆਂ ਰਹੀਆਂ ਨੇ ਅਤੇ ਹੁਣ ਵੀ ਉਹ ਚੋਣਾਂ ਲੜਨੀਆਂ ਚਾਹੁੰਦੀਆਂ ਨੇ। ਚੰਗੀ ਗੱਲ ਆ ਕਿ ਸੰਯੁਕਤ ਕਿਸਾਨ ਮੋਰਚਾ ਸਿਰ ਜੋੜ ਕੇ ਬੈਠੇ ਅਤੇ ਇਸ ਮਾਮਲੇ 'ਚ ਛੇਤੀ ਤੋਂ ਛੇਤੀ ਫੈਸਲਾ ਕਰੇ, ਉਹ ਫੈਸਲਾ ਕਰੇ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਆ, ਨਹੀਂ ਤਾਂ ਜਿਹੜੀ ਹੋ ਹੱਲੇ ਵਾਲੀ ਰਾਜਨੀਤੀ ਆ ਉਹ ਕਿਤੇ ਨਹੀਂ ਲੈ ਕੇ ਜਾਵੇਗੀ, ਉਹ ਤੁਹਾਨੂੰ ਇੱਕ ਹਨੇਰੀ ਸੁਰੰਗ 'ਚ ਲੈ ਜਾਵੇਗੀ ਜਿਵੇਂ 1991 'ਚ ਲੈ ਕੇ ਗਈ ਸੀ। ਇਸ ਲਈ ਜ਼ਰੂਰੀ ਆ ਕਿ ਇਸ ਸਮੇਂ ਕਿਸਾਨ ਵੀਰ ਸੁਚੇਤ ਹੋ ਕੇ ਇਹਦੇ 'ਤੇ ਫੈਸਲਾ ਲੈਣ, ਕੋਈ ਭਾਵਕ ਹੋ ਕੇ ਫੈਸਲਾ ਨਾ ਲੈਣ। ਹੱਥ ਜੋੜ ਕੇ ਬੇਨਤੀ ਆ, ਮਿਹਰਬਾਨੀ, ਸ਼ੁਕਰੀਆ, ਧੰਨਵਾਦ।